देखो ये किन्ना नेरा हो गया अंदर ते मौसम है ना जेड़ा हुने हुने नेरी दा होया जो नेरी आ गई ना फिर बाद च मीह आऊगा इधर जाके फिर नवी फुटबॉल ना खेड ली ठीक है। मेरी गल से मैं चल जाना ना दिखा फुटबॉल अभी नवी सारी सारी गड्डी या कागज ला कागज ला तो सारी गंदी होगी नवी है ये की लिखा देखा बड़ा है जा मम्मा आहा ओ ओ नहीं तो किन्ना खुश है कल दा किन्ना खुश है पुत्र जो तेन कोई नवी चीज मिलती है फिर तू बाला खुश हूं तेरे फ्रेंड हसी जाने देख भी बाला खुश है अर्पणा चल खेड लो हम ठीक है। पग पी ना हुण खेडेंगे ना वीडियो साफ नहीं आउंदी आउंदी नहीं मैं तो सोहनी आउंदी है कट दे जे साफ नहीं आउंदी कट दे तारे जी आउंदे आ नहीं आई बनाती सोहने तो सोहने ही आउंदे हुंदे आ। अच्छा ओ फिर अज का भी पैना चाहिए दो तीन दिन का बदल जा बस ना भी नेरी जी आके मरती अज भी पैना चाहिए तारीफ करती दादी मैं तो रोज ही तारीफ करता तेन सुनता ही नहीं मैं आख्या मेरी मेहनत खराब जाऊगी मैं हाँ कपड़े जी ला लिया कदों का नेरी का मौसम हो हाथ में तो चा चल गया कोठे से फिर कोठे जब फ्रेंडा नु लै गया बस मम्मा उ खुले था खेड दे ठंड च नवी फुटबॉल का भी चा चल कौन खेड लेंगे गरमैश वाली मैनू नहीं लगता मीह आऊ जेड़े हिसाब ना रब बदल गया मैनू भी मैनू अज लगता भी मीह आऊगा चल देखी जाती है दाने लाओगे पैसा तो नहीं देंगे पैसे कितने का है पैसे कितने का हिंदी में बोली नहीं तेरी रिचना पैसा ना लेने हम दोनों चीजा नहीं हाँ ये पूछ दिया कई बार हैदरा नवी फुटबॉल नाल खुशी चढ़ी पे ते नींद आया नहीं हर कोई है किधर आया है उधर आया अजे आया नी तेन ही लगता से मीह आऊगा पुत अज है पर मीह आया नहीं है ना ठंडी हवा तो आने लग गई चल खेड लो कोई ना बूट है बूट पाके खेड ला बजे ना डर लगता है दूजा फ्रेंड तेरा जावड़िया जिंदियां इधर खड़ हस हसो दोनों जने स्माइल करो उल्लू बना दी सी मैं फोटो नहीं खिंची वीडियो बनाई है बैठा कि मैं हूं मीह नहीं आया वेट करता सी मीह दी हरफ लाशकदा है किन्नी काली काली बदल हो गया ना नेरी चढ़ी होंगी कि भैड़ा बदल है हरफ काला काला की हुंदा डर लगता कितने इतने है नी फोरकी मीह बाली नेरी मीह चढ़िया होंगे उधरों ज्यादा नची नची चौल बना लिए जी अज ना ये कड़ाही दे रोज सब्जी बनाने होंने तो उदा करके जेड़े भी ना थोड़ा जा हल्दी का कलर चौलों के आया तो जमा वाइट नहीं बनते तो कढ़ाई के बनाई हूँ कुकर का घट्ट यूज़ करती हूँ
ਤੇ ਵਿੱਚ ਮੈਂ ਆਲੂ ਪਾਏ ਆ ਸਾਡੇ ਸਾਰਿਆਂ ਦੀ ਫੇਵਰੇਟ ਆਲੂ ਪਾ ਕੇ ਹਰਪ੍ਰੀਤ ਪਾਪਾ ਥੋੜ੍ਹਾ ਜਿਹਾ ਕਹਿ ਦਿੰਦੇ ਆ ਕਈ ਦਿਨਾਂ ਤੋਂ ਵੀ ਆਲੂ ਪਾ ਕੇ ਤੇ ਪਿਆਜ਼ ਪਾ ਕੇ ਨਾ ਚੌਲ ਬਣਾ ਲਓ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਸਿੰਪਲ ਜੇ ਬਿਲਕੁਲ ਨਮਕ ਅਤੇ ਹਰੀਆਂ ਮਿਰਚਾਂ ਪਾਈਆਂ ਇਕੱਲੀਆਂ ਅਤੇ ਹੁਣ ਆਪਾਂ ਉਹਨਾਂ ਨੂੰ ਲੈ ਕੇ ਚੱਲਦੇ ਹਾਂ ਕੋਠੇ 'ਤੇ ਫੜਾ ਕੇ ਆਉਂਦੇ ਹੈਗੇ ਕੋਠੇ 'ਤੇ ਬੈਠੇ ਸੀ ਠੰਡੀ ਹਵਾ 'ਚ ਕਿਉਂਕਿ ਮੌਸਮ ਅੱਜ ਹੀ ਥੋੜ੍ਹਾ ਜਿਹਾ ਬਸ ਹੋਇਆ ਸੀਗਾ ਠੰਡਾ ਜਿਹਾ ਕਿਉਂਕਿ ਗਰਮੀ ਕਾਫੀ ਦਿਨਾਂ ਦੀ ਸੀਗੀ ਕਿੱਧਰ ਗਿਆ ਹਰਪ हाँ ठंडा अच मौसम हाँ लो गर्म है थोड़े जे गर्म है थोड़े जे गर्म के बाल ही गर्म है हर्फ पुरिया हर्फ आ जा खा ला की खा ला चल मेरे जो ग्रे है बना यार तेरे बना यार तेरी गर्म बस ये ना तो खाना ही नहीं चला इन्हें तो फेवरेट है ही पर मी आया नहीं गए आप देखते मीनू है ना मी आया ही नहीं है ठंडी ठंडी हवा आई हम पूरी खुशी हुई पी है फुटबॉल खेली है ना ठंडी ठंडी हवा च ना ਹਵਾ ਐਨੀ ਆਉਂਦੀ ਆ ਤਾਂ ਆਵਾਜ਼ ਆ ਇਧਰ ਨੂੰ ਜਾਵੜ ਗਈ ਜਦੋਂ ਐਨ ਆਉਂਦੀ ਆ ਤੇ ਐਨ ਆਵਾਜ਼ ਆ ਜਾਂਦੀ ਆ ਹਨਾ ਬਦਲ ਵੀ ਨਿਖਰ ਕਰਾ ਬੀਬੀ ਮੇਰੀ ਤਾਂ ਫੇਵਰੇਟ ਹੈਗੀ ਇਹ ਫਲਾਂ ਦੀ ਸਬਜ਼ੀ ਤੇ ਇਹਨਾਂ ਦੀ ਵੀ ਫੇਵਰੇਟ ਬਣਾਤੀ ਕਿਉਂਕਿ ਖਾਂਦੇ ਨਹੀਂ ਹੁੰਦੇ ਸੀ ਪਰਸੋਂ ਤੇ ਰਗਾਂ ਸੀ ਆਪਾਂ ਫਲਾਂ ਹਨਾ ਪਰਸੋਂ ਬਣਾਈਆਂ ਸੀ ਫਲਾਂ ਪਰਸੋਂ ਕਹਿੰਦੇ ਤਾਂ ਸਵਾਦ ਹੀ ਵਾਲੀਆਂ ਹੋਣੀਆਂ ਕਹਿੰਦੇ ਫਿਰ ਤਾਂ ਡੁੰਗ ਕੇ ਥੋੜਾ ਡੁੰਗਣ ਦੇ ਟਾਈਮ ਲੱਗਦਾ ਫਲਾਂ ਤੇ ਫਲਾਂ ਦੀ ਸਬਜ਼ੀ ਬਣਾਈ ਆ ਜਾਲੂ ਫਲਾਂ ਦੀ ਮੈਂ ਤਾਂ ਰੋਟੀ ਬਣਾਉਣੀ ਆ ਬਸ ਤੁਸੀਂ ਭਰ ਲਓ ਢਿੱਡ ਚੌਲਾਂ ਨਾਲ ਫੇਰ ਨਾ ਕਿਹਾ ਵੀ ਰੋਟੀ ਖਾਣੀ ਹੈ ਫਲਾਂ ਦੀ ਸਬਜ਼ੀ ਨਾਲ ਦੇਖਾਂਗੇ ਕੱਲੀ ਰੋਟੀ ਖਾਵਾਂ ਕੱਲੀ ਕੀ ਚੌਲਾਂ ਇਹਨਾਂ ਕੀ ਬਣਦਾ ਸਵਾਦ ਲੱਗਦਾ ਕਈ ਵਾਰ ਚੌਲਾਂ ਸਵੇਰ ਸਵੇਰ ਦਾ ਟਾਈਮ ਜੀ ਕੱਲ ਮੀਂਹ ਦੇਖੀ ਗਏ ਹੱਥ ਨਹੀਂ ਬੜਾ ਆਇਆ ਨਹੀਂ ਤੇ ਹੁਣ ਦੇਖੋ ਮੀਂਹ ਆਈ ਜਾਂਦਾ ਰਾਤ ਤੇ ਮੀਂਹ ਆਉਣ ਲੱਗਿਆ ਬਾਰਿਸ਼ ਤੇਜ਼ ਹੋਈ ਜਾਂਦੀ ਹੈ ਬੜਾ ਹਰਪ ਸੁੱਤਾ ਪਿਆ ਉਹ ਡੀਕੀ ਜਾਂਦਾ ਸੀ ਮੀਂਹ ਆਵੇ ਮੀਂਹ ਆਵੇ ਇੱਕੇ ਦਾ ਮੀਂਹ ਪਿਆ ਆਏ ਬਸ ਇੱਕੇ ਦਾ ਮੀਂਹ ਹਟ ਜਾਂਦਾ ਆਏ ਨਹੀਂ ਵੀ ਮਤਲਬ ਫਿਰ ਵੀ ਰਾਹਤ ਹੀ ਮਿਲੀ ਹੈ ਗਰਮੀ ਤੋਂ ਸਮਾਨ ਵਧੀਆ ਨਿਖਰ ਗਿਆ ਖਣੀਆਂ ਪਈ ਜਾਂਦੀਆਂ ਇੱਧਰ ਹੁਣ ਤੜਕੇ ਤੜਕੇ ਮੀਂਹ ਆ ਗਿਆ ਤੇ ਹੁਣ ਕੱਪੜੇ ਤਾਂ ਚੇਂਜ ਕਰ ਲਾ ਪੁੱਤ ਮੀਂਹ ਆ ਗਿਆ ਜੀ ਤੁਹਾਨੂੰ ਆਵਾਜ਼ ਵੀ ਸੁਣਦੀ ਹੋ ਬੱਦਲ ਕਰਦੀ ਜਾਂਦੇ ਆ ਫਿਰ ਤਾਂ ਮੈਨੂੰ ਬਹੁਤ ਡਰ ਲੱਗਦਾ ਜਦੋਂ ਲਾਸਟ ਦਾ ਹੀ ਹੁੰਦਾ ਤੇ ਵੀ ਐਂ ਆਵਾਜ਼ ਦੀ ਆਉਂਦੀ ਆ ਤੇ ਹਰਫ ਹਰ ਕੇ ਖੇਡੀ ਜਾਂਦੇ ਆ ਬਾਹਰ ਪਰ ਸਾਨੂੰ ਆਏ ਸੀ ਵੀ ਮੀਂਹ ਨਾ ਥੋੜ੍ਹਾ ਜਿਹਾ ਵੀ ਮਤਲਬ ਜ਼ਿਆਦਾ ਆਵੇ ਤਾਂ ਵੀਡੀਓ ਬਣਾ ਕੇ ਅਸੀਂ ਕੋਠੇ 'ਤੇ ਗਏ ਸੀ ਵੀਡੀਓ ਬਣਾਉਣ ਪਰ ਮੀਂਹ ਨਹੀਂ ਗਾ ਜ਼ਿਆਦਾ ਹਲਕੀਆਂ ਹਲਕੀਆਂ ਕਣੀਆਂ ਪਈਆਂ ਹੁਣ ਵੀ ਕਣੀਆਂ ਪਈ ਜਾਂਦੀਆਂ ਹੁਣ ਹਲਕੀਆਂ ਹਲਕੀਆਂ ਪੈਂਦੇ ਇੱਕਦਮ ਜਿਵੇਂ ਆਪਾਂ ਕਹਿ ਦਿੰਦੇ ਸ਼ਰਾਟੇਦਾਰ ਮੀਂਹ ਆਇਆ ਤੇ ਉਵੇਂ ਬਸ ਇੱਕਦਮ ਹੀ ਮੀਂਹ ਆ ਕੇ ਤੇ ਹਟ ਗਿਆ ਤੇ ਪਰ ਆਏ ਆ ਹੈ ਇਹਨਾਂ ਨੂੰ ਆਪਦਾ ਲਾਲਚ ਹੋ ਜਾਂਦਾ ਜਦੋਂ ਮੀਂਹ ਆਉਂਦਾ ਚਲੋ ਦੇਖਦੀ ਹਾਂ ਜੇ ਆਲੂ ਹੋਏ ਤਾਂ ਉਬਲਣੇ ਰੱਖ ਦਿੰਦੀ ਹਾਂ ਮੈਨੂੰ ਲੱਗਦਾ ਕੱਲ੍ਹ ਮੈਂ ਫਲੀਆਂ 'ਚ ਪਾ ਲਏ ਸਾਰੇ ਦੇਖਦੀ ਹਾਂ ਆਲੂ ਜੇ ਹੋਏ ਤਾਂ ਤੇ ਮੀਂਹ ਨਾ ਮੌਸਮ ਠੰਡਾ ਜਿਹਾ ਹੋ ਗਿਆ ਚਲੋ ਵੀ ਗਰਮੀ ਤੋਂ ਰਾਹਤ ਮਿਲ ਗਈ ਕਿਉਂਕਿ ਗਰਮੀ ਬਾਹਲੀ ਜ਼ਿਆਦਾ ਹੋਈ ਪਈ ਸੀ 3-4 ਦਿਨਾਂ ਤੋਂ ਬਾਹਲੀ ਜ਼ਿਆਦਾ ਹੀ ਹੋਈ ਪਈ ਸੀਗੀ ਜਿਵੇਂ ਆਪਾਂ ਕਹਿ ਦਈਏ ਤੇ ਹੁਣ ਆਏ ਆ ਵੀ ਠੰਡੀ ਜਿਹੀ ਹਵਾ ਤਾਂ ਕੱਲ੍ਹ ਦੀ ਆਈ ਜਾਂਦੀ ਸੀ ਆਸੇ ਪਾਸੇ ਕਿਸੇ ਹੋਰ ਪਿੰਡਾਂ 'ਚ ਮੀਂਹ ਪਿਆ ਸੀ ਹਵਾ ਠੰਡੀ ਆਈ ਜਾਂਦੀ ਸੀ ਤੇ ਪਰ ਆਏ ਆ ਵੀ ਹੁਣ ਸਾਡੇ ਵੀ ਮੀਂਹ ਪੈ ਗਿਆ ਤੇ ਮੌਸਮ ਹੈ ਜਿਹੜਾ ਵੀ ਠੰਡਾ ਹੋ ਗਿਆ ਕੱਲ੍ਹ ਸ਼ਾਮ ਦੇ ਵੇਟ ਕਰਨ ਲੱਗੇ ਸੀ ਹਰ ਫੜੀਕੀ ਜਾਂਦਾ ਸੀ ਮੀਂਹ ਪਊਗਾ ਵੀ ਮਤਲਬ ਹੁਣ ਮੀਂਹ ਆ ਗਿਆ ਚਲੋ ਵਧੀਆ ਵੀ ਠੰਡ ਹੋ ਗਈ ਹੈ ਨਾ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ